ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਨੀਲ ਵਰਮਾ ਫਰੋਮ ਹੈਲਥ ਰੋ weight loss program lose weight without weight ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਜੀ। ਮਾਫੀ ਚਾਹੁੰਦਾ ਪਿਛਲੇ 2 ਦਿਨ ਤੋਂ ਮਿਸ ਹੋ ਗਏ ਸੀ ਬਿਕੋਜ਼ ਯੂ ਆਲ ਨੋ ਆਮ ਟਰੈਵਲ ਟੂ ਇੰਡੀਆ, ਆਮ ਇਨ ਇੰਡੀਆ ਤੇ ਬਹੁਤ ਵਧੀਆ ਲੱਗ ਰਿਹਾ ਬੈਕ ਟੂ ਦ ਇੰਡੀਆ ਆ ਕੇ। ਥੈਂਕ ਯੂ ਫॉर ਸ਼ੋਇੰਗ ਲਵ ਲਾਈਕ ਦੇ ਕੇ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਸੁਣ ਰਹੇ ਹੋ। ਥੈਂਕਸ ਅ ਲੋਟ एवरीवन। ਤੇ ਕੁਝ ਗੱਲਾਂ ਕਲੀਅਰ ਕਰਦਾ ਕਿ ਜਿਹੜੇ ਲੋਕ ਸੋਚ ਰਹੇ ਨੇ ਕਿ ਇੰਡੀਆ 'ਚ ਬਹੁਤ ਜ਼ਿਆਦਾ ਧੂੰਆਂ ਹੈ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਤੁਸੀਂ ਆ ਸਕਦੇ ਹੋ। ਹਾਂ, ਧੂੰਆਂ ਹੈ ਥੋੜ੍ਹਾ, ਇਹਨੂੰ ਕੋਈ ਝੁਟਲਾ ਨਹੀਂ ਸਕਦਾ, ਬਟ ਦਿੱਲੀ ਇਜ਼ ਮੋਰ ਵਰਸ ਦੈਨ ਆਮ ਇਨ ਪਟਿਆਲੇ 'ਚ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਜੇ ਤੁਸੀਂ ਪਲਾਨ ਕਰ ਰਹੇ ਹੋ ਇੰਡੀਆ ਆਉਣ ਲਈ, ਤੁਸੀਂ ਆ ਸਕਦੇ ਹੋ। ਸਾਰਾ ਆਲ ਕਲੀਅਰ ਹੈ ਤੇ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਥੋੜ੍ਹਾ ਬਹੁਤਾ ਧੂੰਆਂ ਓਬਵੀਅਸਲੀ ਤੁਹਾਨੂੰ ਸਾਰਿਆਂ ਨੂੰ ਤੰਗ ਕਰੂਗਾ, ਬਟ ਆਲ ਗੁੱਡ। ਤੇ ਅੱਜ ਆਪਾਂ ਆ ਗਏ ਹਾਂ ਆਪਣੇ ਐਪੀਸੋਡ ਨੰਬਰ 53 ਤੇ 53 ਐਪੀਸੋਡ ਕੈਪਸ਼ਨ 'ਚ ਤੁਸੀਂ ਦੇਖ ਲਿਆ ਹੋਣਾ, ਈਟਿੰਗ ਫੈਟ ਗੁੱਡ ਔਰ ਬੈਡ ਫॉर ਦ ਹੈਲਥ। ਵੀ ਗੋਇੰ ਟੂ ਡਿਸਕਸ ਅਬਾਊਟ ਕਿ ਫੈਟ ਪਹਿਲਾਂ ਤਾਂ ਕਿਹੜੇ ਕਿਹੜੇ ਆਪਾਂ ਫੈਟਸ ਲੈ ਸਕਦੇ ਹਾਂ, ਕਿੱਦਾਂ ਗੁੱਡ ਫੈਟ ਤੇ ਫੈਟ ਬੈਡ ਫੈਟ 'ਚ ਕੀ ਫਰਕ ਹੈ ਤੇ ਕਿਹੜੇ ਕਿਹੜੇ ਸੋਰਸ ਤੋਂ ਆਪਾਂ ਨੂੰ ਮਿਲ ਸਕਦੇ ਨੇ ਤੇ ਕੀ ਇਹ ਇੰਪੋਰਟੈਂਟ ਹੈ, ਹਾਊ ਇੰਪੋਰਟੈਂਟ ਇਟ ਇਜ਼ ਟੂ ਟੇਕ ਇਨ ਸਪੈਸ਼ਲੀ ਇਨ ਦਾ weight lose ਦੇ ਵਿੱਚ ਕਿੰਨਾ ਜ਼ਿਆਦਾ ਜ਼ਰੂਰੀ ਹੈ ਫੈਟ ਲੈਣ ਦਾ। ਆ ਚਾਹ ਸਟੀਲ ਦੇ ਗਲਾਸ 'ਚ ਹੋ ਰਹੀ ਹੈ ਤੇ ਕਿੰਨੇ ਕੁ ਜ਼ਰੂਰੀ ਨੇ ਫੈਟ ਡਿਊਰਿੰਗ ਦਾ weight lose ਤੇ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਡਿਸਕਸ ਕਰਾਂਗੇ। ਬਟ ਬਿਫੋਰ ਸਟਾਰਟਿੰਗ ਯੂ ਨੋ ਦਾ ਡਰਿਲ ਕਿ ਮੇਕ ਸ਼ੋਰ ਯੂ ਹਿਟ ਐਂਡ ਲਾਈਕ ਐਂਡ ਸਬਸਕ੍ਰਾਈਬ ਅਵਰ YouTube ਚੈਨਲ। YouTube ਤੇ ਜਾ ਕੇ ਤੁਸੀਂ ਹੈਲਥ ਡਰੋਪ ਨੂੰ ਸਰਚ ਕਰੋਗੇ, ਤੁਹਾਨੂੰ ਸਾਡਾ ਚੈਨਲ ਮਿਲ ਜੂਗਾ। ਪਲੀਜ਼ ਉਹਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ 'ਚ ਸ਼ੇਅਰ ਕਰਿਓ। ਤੇ ਅੱਜ ਫੋਨ ਨੰਬਰ ਅਵੇਲੇਬਲ ਨਹੀਂ ਹੈ ਜਿਸ ਨੰਬਰ ਤੇ ਤੁਸੀਂ ਕਾਲ ਕਰਕੇ ਗੱਲਬਾਤ ਦਾ ਹਿੱਸਾ ਬਣ ਸਕਦੇ ਦੀ। ਮਾਫੀ ਚਾਹੁੰਦਾ ਕਾਜ਼ ਆਬਵੀਅਸਲੀ ਯੂ ਨੋ ਦਾ ਆਮ ਇਨ ਇੰਡੀਆ, ਬਟ ਆਮ ਅਵੇਲੇਬਲ ਔਨ WhatsApp ਇਫ ਯੂ ਵਾਂਟ ਟੂ ਕਾਲ ਮੀ ਔਨ ਅ ਸੇਮ ਆਫਿਸ ਨੰਬਰ। WhatsApp ਨੰਬਰ ਤੇ ਤੁਸੀਂ ਕਾਲ ਕਰਕੇ ਗੱਲਬਾਤ ਦਾ ਹਿੱਸਾ ਬਣ ਸਕਦੇ ਹੋ। ਐਂਡ ਦਾ ਰੇਡੀਓ ਲਿੰਕ ਇਜ਼ ਦੇਅਰ, ਯੂ ਕੈਨ ਕਲਿੱਕ ਔਨ ਦੈਟ ਰੇਡੀਓ ਲਿੰਕ ਐਂਡ ਲਿਸਨ ਆਵਰ ਲਾਈਵ ਕਨਵਰਸੇਸ਼ਨ ਥਰੂ ਦਾ ਪੋਡਕਾਸਟ। ਤੇ ਰੇਡੀਓ ਲਿੰਕ ਦੇ ਥਰੂ ਸੁਣ ਸਕਦੇ ਹੋ ਜੇ ਤੁਸੀਂ ਅੱਖਾਂ ਨੂੰ ਆਪਣੇ ਨੂੰ ਆਰਾਮ ਦੇਣਾ ਚਾਹੁੰਦੇ ਹੋ। ਫੇਸਬੁੱਕ ਤੁਸੀਂ ਨਹੀਂ ਯੂਜ਼ ਕਰ ਰਹੇ, ਬਾਹਰ ਹੋ, ਡਰਾਈਵ ਕਰ ਰਹੇ ਹੋ ਜਾਂ ਇੱਦਾਂ ਦਾ ਜਿੱਥੇ ਤੁਸੀਂ ਫੇਸਬੁੱਕ ਨਹੀਂ ਓਪਨ ਕਰ ਸਕਦੇ, ਤੁਸੀਂ ਉਹ ਲਿੰਕ ਤੇ ਕਲਿੱਕ ਕਰਕੇ ਤੁਸੀਂ ਗੱਲਬਾਤ ਨੂੰ ਲਾਈਵ ਸੁਣ ਸਕਦੇ ਹੋ। ਤੇ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਗਏ, ਵੀ ਕਮ ਸਟ੍ਰੇਟ ਟੂ ਦਾ ਟੌਪਿਕ। ਤੇ ਫੈਟ ਇੰਨਾ ਜ਼ਿਆਦਾ ਬੁਰਾ ਕਿਉਂ ਬਣ ਚੁੱਕਿਆ, ਤੇ ਕਿਉਂਕਿ ਹਰ ਇੱਕ ਬੰਦਾ ਜੋ weight lose ਕਰਨਾ ਚਾਹੁੰਦਾ ਉਹਦੇ ਦਿਮਾਗ 'ਚ ਸਭ ਤੋਂ ਪਹਿਲੀ ਗੱਲ ਆਉਂਦੀ ਹੈ ਕਿ ਫੈਟ ਇਜ਼ ਦਾ ਐਨੀਮੀ, ਫੈਟ ਇਜ਼ ਦਾ ਐਕਚੁਅਲੀ ਵਿਲਨ ਆਫ ਦਿਸ ਫੂਡ ਇੰਡਸਟਰੀ। ਫੈਟ ਤੋਂ ਆਪਾਂ ਦੂਰ ਰਹਿਣਾ, ਫੈਟ ਦੇ ਆਪਾਂ ਲੱਗ ਨਹੀਂ ਜਾਣਾ। ਫੈਟ ਇਜ਼ ਦਾ ਕਲਪਰੇਟ ਫॉर एवरीथिंग। ਬਟ ਲੈਟ ਮੀ ਕਲੀਅਰ ਦਿਸ, ਫੈਟ ਇਜ਼ not bad. Fat even key is one of the essential nutrition we need to have in our diet, even we want to weight lose, even we want to live longer, even we want to do in regard to the health wise, we definitely have the fat in our body. Fat ਦਾ ਇਸ ਕਰਕੇ ਨਾਮ ਬਦਨਾਮ ਹੋ ਗਿਆ ਬਿਕੋਜ਼ ਇਸ ਫੈਟ ਇਜ਼ ਆਲਵੇਜ਼ ਰਿਲੇਟ ਟੂ the body fat. Body fat ਤੇ nutrition fat is two different thing, but ਅਸੀਂ ਅਕਸਰ ਕਹਿੰਦੇ ਨਹੀਂ, ਕਹਿੰਦੇ ਪੰਜਾਬ 'ਚ ਸੁਖਬੀਰ ਬਾਦਲ ਸੀਗਾ, ਸੁਖਬੀਰ ਬਾਦਲ ਕੇ ਜਿਹਦਾ ਵੀ ਨਾਂ ਸੁਖਬੀਰ ਹੁੰਦਾ ਤੇ ਲੋਕ ਉਹਨੂੰ ਬੁਰੀ ਨਿਗਾਹ ਨਾਲ ਦੇਖਣ ਲੱਗ ਜਾਂਦੇ ਨੇ ਕਿ ਇਹ ਸੁਖਬੀਰ ਬਾਦਲ ਉਹੀ ਸੁਖਬੀਰ ਬਾਦਲ ਤਾਂ ਨਹੀਂ ਹੈ ਕਿਤੇ। ਤੇ ਇੱਦਾਂ ਨਹੀਂ ਹੈ, ਫੈਟ ਇਜ਼ ਨਾਟ ਬੈਡ। ਸੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਗੁੱਡ ਫੈਟ ਔਰ ਬੈਡ ਫੈਟ ਦੇ ਬਾਰੇ। ਗੁੱਡ ਫੈਟ ਜਨਰਲੀ ਆਉਂਦੇ ਨੇ ਜਿਹੜੇ ਅਨਰਿਫਾਈਂਡ ਹੁੰਦੇ ਨੇ, ਅਨਪ੍ਰੋਸੈਸਡ ਹੁੰਦੇ ਨੇ, ਅਨਟੈਂਪਰਡ ਹੁੰਦੇ ਨੇ, ਜਿਹੜੇ ਟੈਂਪਰ ਨਹੀਂ ਕੀਤੇ ਜਾਂਦੇ ਵਿਦ ਐਨੀਮਲ ਪ੍ਰੋਡਕਟ, ਜਿਹਦੇ ਵਿੱਚ ਆ ਸਕਦੇ ਨੇ ਫਿਸ਼ ਆ ਗਏ, ਐਵੋਕਾਡੋ ਹੋ ਗਏ, ਆਇਲਸ ਆ ਗਏ, ਨਟਸ ਆ ਗਏ, ਟ੍ਰੋਪੀਕਲ ਜਿਹੜੇ ਆਇਲਸ ਆ ਗਏ ਜਿਵੇਂ ਕੋਕੋਨਟ ਹੋ ਗਿਆ, ਸੀਡਸ ਆਇਲ ਹੋ ਗਏ। ਦੇ ਆਰ ਹਾਈ ਇਨ ਸੈਚੂਰੇਟਿਡ ਫੈਟ। We're going to talk more about the saturated and unsaturated as well. They high in saturated, high in omega-3, great for metabolism, great for muscle recovery, hormone balance ਦੇ ਵਿੱਚ help ਕਰਦੇ ਨੇ, great for low inflammation, ਉਹਨਾਂ 'ਚ low inflammation ਵੀ ਹੁੰਦੀ ਹੈ। ਜਿਹੜੇ ਹੁਣ ਆਪਾਂ ਬੈਡ ਫੈਟ ਦੀ ਗੱਲ ਕਰਦੇ ਹਾਂ, ਬੈਡ ਫੈਟ ਇਟਸ ਮੋਰ ਨੋਰਮਲੀ ਕਾਊਂਟ ਐਜ਼ ਅ ਵੈਜੀਟੇਬਲ ਫੈਟ। ਜਿਹਨੇ ਵੀ ਵੈਜੀਟੇਬਲ ਫੈਟ 'ਚ ਆਪਾਂ ਆਇਲ ਲੈਂਦੇ ਹਾਂ, ਜਿਵੇਂ ਵੈਜੀਟੇਬਲ ਫੈਟ ਤੋਂ ਆਇਲ ਆਉਂਦਾ, ਜਿਵੇਂ ਸੋਇਆ ਹੋ ਗਿਆ, ਪੀਨਟ ਹੋ ਗਿਆ, ਕਾਰਨ ਹੋ ਗਿਆ, ਸਨਫਲਾਵਰ, ਕਨੋਲਾ, ਤੇ ਆਲ ਕਾਲ ਐਜ਼ ਬੈਡ ਫੈਟ, ਬੈਡ ਆਇਲਸ ਬਿਕੋਜ਼ ਰੀਜ਼ਨ ਕੀ ਹੁੰਦਾ ਹੈ ਕਿ ਉਹ ਹਾਈਲੀ ਪ੍ਰੋਸੈਸਡ ਹੁੰਦੇ ਨੇ, ਹਾਈਲੀ ਰਿਫਾਈਨਡ ਕੀਤੇ ਜਾਂਦੇ ਨੇ। ਜਿਸ ਜ਼ਿਆਦਾ ਰਿਫਾਈਨ ਜਾਂ ਜ਼ਿਆਦਾ ਪ੍ਰੋਸੈਸ ਕਰਕੇ ਉਹਨਾਂ ਦਾ ਵਰਜਨ, ਐਕਸਟਰਾ ਵਰਜਨ ਆਇਲ ਦੇ ਰੂਪ 'ਚ ਵੀ ਪੇਸ਼ ਆਉਂਦਾ ਆਪਣੇ ਅੱਗੇ। ਇਹ ਹਾਈ ਪ੍ਰੋਸੈਸਡ ਹੋਣ ਕਰਕੇ, ਵੈਰੀ ਹਾਈ ਰਿਫਾਈਨਡ ਹੋਣ ਕਰਕੇ ਓਮੇਗਾ 6 ਇਹਨਾਂ 'ਚ ਜ਼ਿਆਦਾ ਹੁੰਦਾ, ਹਾਈ ਓਮੇਗਾ 6, ਜਿਹੜਾ ਜਨਰਲੀ ਕੰਸੀਡਰ ਡਿਊਰਿੰਗ ਦਾ ਜਿਹੜਾ ਆਕਸੀਡਾਈਜ਼ ਹੋ ਜਾਂਦਾ ਡਿਊਰਿੰਗ ਦਾ ਪ੍ਰੋਸੈਸਿੰਗ, ਤੇ ਵੈਰੀ ਰਿਐਕਟਿਵ ਇਨ ਆਵਰ ਬੋਡੀ, ਜਿਹੜਾ ਬੋਡੀ ਤੇ ਬੜਾ ਰਿਐਕਟਿਵ ਕਰਦਾ। ਦੇ ਆਰ ਜਨਰਲੀ ਚੀਪਰ ਟੂ ਮੇਕ ਓਬਵੀਅਸਲੀ ਬਿਕੋਜ਼ ਵੈਜੀਟੇਬਲ ਆਇਲ ਉਹ ਬਾਰ ਰਿਫਾਈਨ ਹੁੰਦੇ ਰਹਿੰਦੇ ਨੇ, ਤੇ ਓਬਵੀਅਸਲੀ ਦੇ ਸਟਾਰਟ ਲੂਜ਼ਿੰਗ ਦੇਅਰ ਆਲ ਦਾ ਨੈਚੁਰਲ ਕੰਟੈਂਟ ਇਨ ਦੈਟ, ਬਟ ਇਟਸ ਈਜ਼ੀ ਟੂ ਮੇਕ। ਐਂਡ ਅੱਜ ਕੱਲ੍ਹ ਗੌਰਮੈਂਟ ਵੀ ਸਬਸਾਈਡ ਕਰਦੀ ਹੈ ਕਿ ਜਿਹੜੇ ਆਪਣੇ ਵੈਜੀਟੇਬਲ ਦੀ
ਕਹਿੰਦੇ ਫਾਰਮਿੰਗ ਕੀਤੀ ਜਾਵੇ ਜਿਸ 'ਚ ਸਪੈਸ਼ਲੀ corn ਵਗੈਰਾ that's why you can see the corns every around because obviously government has to think about to feed so many people because if they go on a organic or the traditional way of the unrefined the unprocessed ਕਰਕੇ ਤਾਂ ਉਹਨੇ ਲੋਕਾਂ ਦਾ ਢਿੱਡ ਨਹੀਂ ਭਰ ਸਕਦੇ obviously the population they have to think that how they're going to feed all those population so that's why they're promoting all the vegetable things but vegetable oil is not good for the health as it's come on the latest study as well so why fat is important during the weight loss ਕਿਉਂ ਇਹ fat important ਹੁੰਦਾ most of the people as I said ਕਿ ਜਦੋਂ weight lose ਕਰਨਾ ਚਾਹੁੰਦੇ they go they say no to the fat at all ਕੁਛ ਲੋਕ ਤਾਂ oil ਕਹਿੰਦੇ ਨੇ ਅਸੀਂ ਤਾਂ ਮਾੜਾ ਜਿਹਾ 2 ਤੁਪਕੇ ਹੀ ਪਾਈਦੇ ਆ oil ਦੇ ਕੜਾਈ ਦੇ ਵਿੱਚ ਜਾਂ ਕੁਕਿੰਗ ਵੇਲੇ ਤੇ ਮਾਲਚ ਨੂੰ ਤਾਂ ਆਪਾਂ ਭੁੱਲ ਹੀ ਜਾਈਏ ਜੇ ਕੋਈ ਮਾਲਚ ਵੀ ਕਰਦਾ ਰਹੂਗਾ why fat is important body need a certain vitamins we all know that ਕਿ ਸਾਡੀ body ਨੂੰ certain type of vitamins need ਦੀ ਲੋੜ ਪੈਂਦੀ ਹੈ ਪਰ fat ਕੀ ਕਰਦਾ ਉਹ body 'ਚ ਉਹਨਾਂ ਨੂੰ absorb ਹੋਣ ਲਈ ਜਾਂ ਉਹਨਾਂ ਦੀ job ਨੂੰ done ਕਰਨ ਦੇ ਵਿੱਚ help ਕਰਦਾ ਹੈ so if it's vitamins 'ਚ ਕੋਈ ਵੀ vitamin ਲੈ ਲਓ B C D ਜੋ ਵੀ ਲੈ ਲਓ vitamins ਨੂੰ ਜਿਹੜੇ ਸਾਡੀ body 'ਚ absorb ਹੁੰਦੇ ਨੇ ਉਹ body 'ਚ absorb ਹੋਣ ਦੇ ਲਈ we need a fat for our body so if all these vitamins are essential obviously fat is essential too so ਜਦੋਂ body 'ਚ absorb ਹੁੰਦੇ ਨੇ which include energy support immune system help you function properly so ਇਹ ਸਾਰੀਆਂ ਚੀਜ਼ਾਂ ਨੇ ਵਿਟਾਮਿਨਸ ਓਬਵੀਅਸਲੀ ਵਿਟਾਮਿਨ ਨੂੰ ਅਬਜ਼ੌਰਬ ਹੋਣ ਲਈ ਆਪਾਂ ਨੂੰ ਫੈਟ ਦੀ ਲੋੜ ਹੈ ਜੇ ਫੈਟ ਤੁਸੀਂ ਨਹੀਂ ਲੈਂਦੇ ਤਾਂ ਇਹ ਸਾਰੀ ਬੋਡੀ 'ਚ ਚੰਗੀ ਤਰ੍ਹਾਂ ਅਬਜ਼ੌਰਬ ਨਹੀਂ ਹੋ ਪਾਉਂਦੇ ਜਿਸ ਨਾਲ ਡਿਫਰੈਂਟ ਆਪਾਂ ਨੂੰ ਲੇਟਰ ਔਨ ਜਾ ਕੇ ਪ੍ਰੋਬਲਮਾਂ ਸ਼ੁਰੂ ਹੋ ਜਾਂਦੀਆਂ ਸੋ if you don't eat fat so question ਆ ਗਿਆ ਜੇ ਆਪਾਂ ਹੁਣ fat ਨਹੀਂ ਖਾਂਦੇ ਤਾਂ ਉਹਦੇ ਨਾਲ ਕੀ ਹੋ ਜਾਊਗਾ the first thing very sure ਹੈ ਕਿ you're not going to lose weight you're not going to look skinny if you're not eating fat but definitely you're going to look like old as well ਬੁੜੇ ਛੇਤੀ ਲੱਗਣ ਲੱਗ ਜਾਂਦੇ ਆ ਜਿਹੜੇ ਬੰਦੇ fat ਨਹੀਂ ਖਾਂਦੇ ਕਿਸੇ ਤਰ੍ਹਾਂ ਦਾ cause obviously it's liquid ਕਹਿੰਦੇ ਨਹੀਂ ਉਹ ਆਪਣਾ oiling ਹੁੰਦੀ ਹੈ body ਨੂੰ mobilization ਹੁੰਦੀ ਹੈ so low fat diet ਤੇ ਤੁਹਾਡੀ ਜਿਹੜੀ ਸਕਿਨ ਹੈ ਇਟਸ ਆਲਵੇਜ਼ ਗੈਟ ਡਰਾਈ ਵੈਰੀ ਇਕੁਅਲੀ ਜਿਹੜੇ ਲੋਕਾਂ ਦੀ ਸਕਿਨ ਡਰਾਈ ਹੁੰਦੀ ਹੈ ਤਾਂ ਓਬਵੀਅਸਲੀ ਇਟਸ ਗਿਵ ਯੂ ਡਾਇਰੈਕਟ ਸਟ੍ਰੇਟ ਅਵੇ ਸ਼ੋਇੰਗ ਯੂਰ ਬੋਡੀ ਕਿ ਉਹਨੂੰ ਯੂਰ ਬੋਡੀ ਨੀਡ ਅ ਮੋਰ ਫੈਟ ਸੋ ਇਫ ਯੂ ਗੈਟਿੰਗ ਹੈਵ ਅ ਡਰਾਈ ਸਕਿਨ ਡਰਾਈ ਹੇਅਰਸ ਤੇ ਜਿਨ੍ਹਾਂ ਨੂੰ ਰਿੰਕਲਸ ਆਪਣੇ ਆਉਣੇ ਸ਼ੁਰੂ ਹੋ ਜਾਂਦੇ ਮੂੰਹ ਤੇ ਚੋਟੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਦੈਟਸ ਦ ਓਨਲੀ ਰੀਜ਼ਨ ਬਿਕੋਜ਼ ਯੂ ਨਾਟ ਹੈਵਿੰਗ ਅ ਇਨਫ ਫੈਟ ਫॉर ਯੂਰ ਬੋਡੀ ਸੋ eat more saturated fat ਜਿਹੜੇ saturated ਤੇ unsaturated fat ਕੀ ਹੁੰਦੇ ਨੇ saturated fat ਤਾਂ basically they are all in a solid form ਜਿੱਦਾਂ ਹੋ ਗਿਆ animal fats ਹੋ ਗਿਆ ਜਾਂ coconut oil ਹੋ ਗਿਆ palm oil ਹੋ ਗਿਆ ਜਿਹੜੇ solid form 'ਚ ਹੁੰਦੇ ਨੇ they called a saturated fat ਜਿਹੜੇ unsaturated fat ਹੁੰਦੇ ਨੇ ਉਹ ਆ ਗਏ ਜਿਵੇਂ liquid form 'ਚ ਹੁੰਦੇ ਨੇ ਜਿਵੇਂ vegetable oil 'ਚ ਹੋ ਗਿਆ canola 'ਚ ਹੋ ਗਿਆ ਤੇ ਆਪਾਂ ਜੇ ਦੇਖਣਾ ਹੋਵੇ ਵਿਜ਼ੀਬਲ ਫੈਟ ਤੇ ਇਨਵਿਜ਼ੀਬਲ ਫੈਟ ਵੀ ਕਹਿ ਸਕਦੇ ਹਾਂ ਵਿਜ਼ੀਬਲ ਫੈਟ ਹੋ ਗਿਆ ਜਿਵੇਂ ਬਟਰ ਹੋ ਗਿਆ ਆਇਲਸ ਹੋ ਗਏ ਨਟਸ ਦੂਸਰੇ ਦੇਸੀ ਘੀ ਹੋ ਗਿਆ ਇਹ ਸਾਰੇ ਵਿਜ਼ੀਬਲ ਫੈਟ ਹੈ ਇਨਵਿਜ਼ੀਬਲ ਫੈਟ ਹੋ ਗਿਆ ਜਿਵੇਂ ਐਗ ਯੋਕ 'ਚ ਹੁੰਦਾ ਜਾਂ ਮੀਟ ਪ੍ਰੋਡਕਟਸ ਹੁੰਦਾ ਨਟਸ ਹੁੰਦੇ ਨੇ ਸੀਡਸ ਹੁੰਦੇ ਨੇ ਇਹ ਸਾਰੇ ਇਨਵਿਜ਼ੀਬਲ ਫੈਟ ਹੋ ਗਏ ਸੋ moral of the story is that you definitely need more fat in your body if you feel like you having a dry skin if you having a dry hair if you feeling you getting old start having a fat it's not mean ਕਿ ਤੁਸੀਂ ਚਮਚੇ ਭਰ ਕੇ ਹੁਣ 2 ਚਮਚੇ 3 ਚਮਚੇ ਭਰ ਕੇ ਆਪਾਂ ਰੋਟੀ ਨਾਲ ਦੇਸੀ ਘਿਓ ਦੇ ਖਾਣ ਲੱਗ ਜਾਈਏ it's not about that because obviously you need to go with the calorie deficit you want to lose weight but you need a good fat from your body for your body not like a refined or processed fat you need a proper fat for your body but calories ਨੂੰ count ਧਿਆਨ 'ਚ ਰੱਖਦੇ ਹੋਏ cause oil ਤੋਂ ਜਿਹੜੀ ਸਾਨੂੰ calories ਮਿਲਦੀ ਹੈ it's very high calories instead of getting the calories from the protein and carbs fat ਤੋਂ around 8-9 calories ਆਪਾਂ ਨੂੰ ਮਿਲ ਜਾਂਦੀ ਹੈ 1 ਗ੍ਰਾਮ ਦੇ ਵਿੱਚੋਂ so you make sure ਕਿ you have a ਕਹਿੰਦੇ moderate amount ਦੀ ਇੱਕ actual amount ਦੀ ਇੱਕ right amount ਦੀ ਤੁਸੀਂ calories fat ਤੋਂ ਲਓ but you must have to introduce fat into your diet if you're not having a fat you're going to see a lot of troubles because your body not start absorbing all the minerals all the vitamins in a ਤੁਹਾਡੇ body ਦੇ organs ਜਾਂ tissues ਦੇ ਵਿੱਚ absorb ਨਹੀਂ ਹੋ ਪਾਉਂਦੇ then you start feeling the different issues later on so that's from my side ਜੀ today episode number 53 so
I see you tomorrow. Tomorrow we're going to be live from our close group ਜਿਹਦੇ ਵਿੱਚ ਆਪਾਂ ਤੁਹਾਡੇ ਵੱਲੋਂ ਪੁੱਛੇ ਗਏ ਲਾਸਟ ਵੀਕ ਦੇ ਕੁਐਸਚਨ ਆਨਸਰ ਲਵਾਂਗੇ। ਇਫ ਯੂ ਹੈਵ ਐਨੀ ਕੁਐਸਚਨ ਇਨ ਯੋਰ ਮਾਈਂਡ ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜਾਂ ਤੁਸੀਂ ਸਾਡੇ ਫੇਸਬੁੱਕ ਤੇ ਕਮੈਂਟ ਕਰ ਸਕਦੇ ਹੋ, ਵਟਸਐਪ ਤੇ ਕਰ ਸਕਦੇ ਹੋ, ਈਮੇਲ ਕਰ ਸਕਦੇ ਹੋ, ਜਿਸ ਤਰ੍ਹਾਂ ਵੀ ਤੁਹਾਨੂੰ ਚੰਗਾ ਲੱਗਦਾ ਤੁਸੀਂ ਪਲੀਜ਼ ਕਮੈਂਟ ਕਰ ਦਿਓ ਸੋ ਆਈ ਕੈਨ ਟੇਕ ਯੂਰ ਕੁਐਸਚਨ ਟੁਮਾਰੋ। ਟੁਮਾਰੋ ਗੋਇੰ ਬੀ ਲਾਈਵ ਅਗੇਨ 6 o'clock ਇੰਡੀਅਨ ਟਾਈਮ ਦੇ ਹਿਸਾਬ ਨਾਲ 12:30 ਦੇ ਤੇ Melbourne, Sydney time, they around 6 o'clock in the evening. We're going to be live and talk about all those questions. So don't miss. ਜੇ ਤੁਹਾਡਾ ਕੋਈ ਕੁਐਸਚਨ ਹੈ ਪਲੀਜ਼ ਹੁਣੀ ਕਰ ਦਿਓ, ਫਿਰ ਆਪਾਂ ਕੱਲ ਨੂੰ ਡਿਸਕਸ ਕਰਾਂਗੇ। ਥੈਂਕ ਯੂ ਲੋਟ, ਥੈਂਕ ਯੂ ਐਵਰੀਵਨ, ਤੇ ਆਪਾਂ ਮਿਲਦੇ ਹਾਂ ਕੱਲ ਨੂੰ ਫਰੋਮ ਆਵਰ ਕਲੋਜ਼ ਗਰੁੱਪ ਵਿਦ ਐਪੀਸੋਡ ਨੰਬਰ 54। ਥੈਂਕ ਯੂ। ਜੇ ਇੰਡੀਆ ਤੋਂ ਕੁਝ ਮੰਗਵਾਉਣਾ ਤਾਂ ਮੈਨੂੰ ਜ਼ਰੂਰ ਦੱਸ ਦਿਓ, ਮੈਂ ਕੁਝ ਨਹੀਂ ਲੈ ਕੇ ਆਉਣਾ। ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ।